ਵੈਲਕਮ ਦੋਸਤੋ ਕੀ ਹਾਲ ਚਾਲ ਨੇ ਜਨਾਬ ਤੁਸੀਂ ਵੇਖਦੇ ਪਏ ਹੋ ਆਪਣਾ ਦੇਸ਼ ਪੰਜਾਬ ਟੀਵੀ ਤੇ ਮੈਂ ਤੁਹਾਡਾ ਮੇਜ਼ਬਾਨ ਮੁਹੰਮਦ ਨਦੀਮ ਖਰਲ ਸਭ ਤੋਂ ਪਹਿਲੇ ਆਪਣੇ ਚੈਨਲ ਨੂੰ ਕਰਨਾ ਸਬਸਕ੍ਰਾਈਬ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਹੈ ਕਿ ਅੱਛੀ ਤੇ ਬਿਹਤਰੀਨ ਵੀਡੀਓ ਦਾ ਨੋਟੀਫਿਕੇਸ਼ਨ ਹਮੇਸ਼ਾ ਦੀ ਤਰ੍ਹਾਂ ਵੀਰਾਂ ਨੂੰ ਮਿਲਦਾ ਰਹੇ ਵੀਰ ਦੇਖਦੇ ਰਹਿਣ ਅੱਲਾ ਦੇ ਖਾਸ ਫਜ਼ਲ ਤੇ ਸ਼ੁਕਰ ਦੇ ਨਾਲ ਜਨਾਬ ਅੱਜ ਤੁਹਾਡੇ ਵਾਸਤੇ ਖਾਸ ਨੀਲੀ ਦੇ ਤਿੰਨ ਤੋਹਫੇ ਲੈ ਕੇ ਹਾਜ਼ਰ ਹੋਏ ਹਾਂ ਜਿਹਦਾ ਦਿਲ ਕਰੇ ਜਿਹੜਾ ਤੁਸੀਂ ਦੱਸਾਂਗੇ ਉਹ ਦੋ ਟਾਈਮ ਤਿੰਨ ਟਾਈਮ ਚਾਰ ਟਾਈਮ ਚੁਆਈ ਕਰਕੇ ਲੈ ਕੇ ਜਾ ਸਕਦਾ ਹੈ ਕੋਈ ਇਤਰਾਜ਼ ਨਹੀਂ ਅਲਹਮਦੁਲਿਲਾ ਅੱਲਾ ਦੇ ਫਜ਼ਲ ਨਾਲ ਨੀਲੀ ਦੇ ਕੰਮ ਕਰਨੇ ਹੈ ਨੀਲੀ ਵਿਖਾਉਣੇ ਹੈ ਨੀਲੀ ਤੋਂ ਹਟ ਕੇ ਕੁਛ ਨਹੀਂ ਵਿਖਾਉਂਦੇ ਕਿਉਂਕਿ ਅੱਲਾ ਨੇ ਇੱਜ਼ਤ ਨੀਲੀ ਤੋਂ ਦਿੱਤੀ ਹੈ ਔਰ ਇਨਸ਼ਾਅੱਲਾ ਨੀਲੀ ਨੂੰ ਪ੍ਰਮੋਟ ਕਰਕੇ ਇਸ ਲੈਵਲ ਤੇ ਪਹੁੰਚੇ ਹੈ ਕਿ ਅੱਲਾ ਪਾਕ ਨੇ ਇਹਦੇ ਸਦਕੇ ਮੁਹੱਬਤਾਂ ਦਿੱਤੀਆਂ ਨੇ ਲੋਕ ਇੱਜ਼ਤ ਕਰਦੇ ਨੇ ਇਤਰਾਮ ਦਿੰਦੇ ਨੇ ਪਿਆਰ ਦਿੰਦੇ ਨੇ ਅੱਜ ਦੀ ਵੀਡੀਓ ਦੇ ਵਿੱਚ ਤਿੰਨ ਜਾਨਵਰ ਨੇ ਔਰ ਇੱਕ ਤੋਂ ਇੱਕ ਵੱਧ ਨੇ ਬਾਕੀ ਲੈਣੇ ਦੇਣੇ ਹਮੇਸ਼ਾ ਇਸ ਤਰ੍ਹਾਂ ਮੁਕੱਦਰ ਹੁੰਦੇ ਨੇ ਮੱਝਾਂ ਅੱਛੀਆਂ ਲੱਗਣ ਤੇ ਜਨਾਬ ਵੀਡੀਓ ਨੂੰ ਲਾਈਕ ਵੀ ਕਰਿਆ ਜੇ ਸ਼ੇਅਰ ਵੀ ਕਰਿਆ ਜੇ ਮੁਹੱਬਤ ਵੀ ਦਿਆ ਜੇ ਪਹਿਲੇ ਨੰਬਰ ਤੇ ਜਨਾਬ ਮੇਰੇ ਕੋਲ ਮੱਝ ਆ ਰਹੀ ਹੈ ਮੇਰੀ ਕੈਮਰੇ ਦੀ ਨਿਗਾਹ ਦੇ ਵਿੱਚ ਮੈਨੂੰ ਬਿੱਲੀ ਆਖੇ ਕਤਰੀ ਕਤਰੀ ਮੈਂ ਉਹਨੂੰ ਸਿਰੇ ਇਹ ਪਹਿਲਣੇ ਜਾਂ ਦੂਜਣੇ ਆਪਾਂ ਗੱਲਾਂ ਸਾਰੀਆਂ ਮਾਲਕ ਤੋਂ ਪੁੱਛਣੀਆਂ ਨੇ ਪਹਿਲੀ ਦਫਾ ਇਸ ਜਗ੍ਹਾ ਤੇ ਆਏ ਹਾਂ ਦੋਸਤਾਂ ਨੇ ਤਸੱਲੀ ਕਰਨੀ ਹੈ ਤਸੱਲੀ ਕਰਕੇ ਜਾਨਵਰ ਦੇ ਬਾਰੇ ਦੇਖਣਾ ਹੈ ਇਹਦੀ ਪਰਖ ਕਰਨੀ ਹੈ ਮੈਂ ਨੀਲੀ ਦੀ ਹੈ ਮੈਂ ਨੀਲੀ ਤੋਂ ਬਾਹਰ ਹੈ ਜਿਹੜੀ ਗੱਲਬਾਤ ਹੋਏਗੀ ਉਹ ਜਨਾਬ ਕੈਮਰੇ ਦੇ ਵਿੱਚ ਪੂਰੀਆਂ ਤਸੱਲੀਆਂ ਪੂਰੀਆਂ ਵੰਡਾਂ ਨਾਲ ਹਰ ਉਹ ਚੀਜ਼ ਦਿਖਾਈ ਜਾਏਗੀ ਜਿਹਦਾ ਇਹ ਹਮਲ ਹੈ ਜਿਹਦੀ ਇਹਦੇ 'ਤੇ ਤਵੱਕੋ ਕੀਤੀ ਜਾ ਸਕਦੀ ਹੈ ਬਾਕੀ ਮੈਂ ਦੀ ਪਸ਼ਮ ਮੈਂ ਦੀ ਜ਼ਾਤ ਨਸਲ ਲਾਟੂ ਵਾਲਾ ਸੋਹਣਾ ਥਣ ਰੁਗ ਰੁਗ ਦਾ ਅੱਲਾ ਦੇ ਫਜ਼ਲ ਨਾਲ ਪਿਛਲੇ ਪੈਰ ਦੋਵੇਂ ਜਿਹੜੇ ਚਿੱਟੇ ਨੇ ਔਰ ਇਹ ਪਹਿਲਣੇ ਜਾਂ ਦੂਜਣੇ ਇਹ ਆਪਾਂ ਗੱਲਾਂ ਸਾਰੀਆਂ ਮਾਲਕਾਂ ਤੋਂ ਪੁੱਛਣੀਆਂ ਨੇ ਮੈਂ ਸਿਰਫ ਔਰ ਸਿਰਫ ਜਾਨਵਰ ਦਿਖਾਉਣਾ ਹੈ ਡੰਗਰ ਦਿਖਾਉਣਾ ਹੈ ਉਹਦੀ ਤਸੱਲੀ ਕਰਵਾਉਣੀ ਹੈ ਭਰਾਵਾਂ ਦੇ ਨਾਲ ਤਸੱਲੀ ਵਾਲੇ ਸਾਰੇ ਮਾਮਲੇ ਕਰਨੇ ਨੇ ਇਹ ਜਿਹੜੀ ਗੱਲ ਹੈ ਇਨਸ਼ਾਅੱਲਾ ਨੱਕੂ ਨਾਲ ਨੱਕੂ ਮਿਲਾ ਕੇ ਔਰ ਪਿਆਰ ਵਾਲੇ ਸਾਰੇ ਮਾਮਲੇ ਕਰਕੇ ਇਨਸ਼ਾਅੱਲਾ ਇਹ ਸਾਰੀਆਂ ਸਜਰੀਆਂ ਸੋਈਆਂ ਔਰ ਇੱਕ ਤੋਂ ਇੱਕ ਵੱਧ ਆਊਟ ਕਲਾਸ ਪੀਸ ਜਿਹੜਾ ਹੈ ਹਮੇਸ਼ਾ ਆਪਣਾ ਦੇਸ਼ ਪੰਜਾਬ ਟੀਵੀ ਦੀ ਜ਼ੀਨਤ ਬਣਦਾ ਹੈ ਔਰ ਮੇਰੀ ਕੋਸ਼ਿਸ਼ ਹੁੰਦੀ ਹੈ ਅਵਲੀਨ ਤਰਜੀਹ ਹੁੰਦੀ ਹੈ ਕਿ ਮੈਂ ਨੀਲੀ ਤੋਂ ਹਟ ਕੇ ਕੋਈ ਕੰਮ ਨਾ ਕਰਾਂ ਔਰ ਇਨਸ਼ਾਅੱਲਾ ਨੀਲੀ ਹੀ ਦਿਖਾਵਾਂ ਤੁਸੀਂ ਥੋੜ੍ਹਾ ਜਿਹਾ ਸਿਰ ਫੜ ਲਓ ਅਗਲੇ ਪਾਸੋਂ ਜਾ ਕੇ ਚੋਟੀ ਦਾ ਕਿ ਚੋਟੀ ਦੇ ਪਿੱਛੇ ਅਡਰ ਦੀ ਤਸੱਲੀ ਹੋ ਜਾਏ ਅਡਰ ਦੀ ਤਸੱਲੀ ਹੋ ਜਾਏ ਅੱਗੋਂ ਥੋੜ੍ਹਾ ਜਿਹਾ ਸਿਰ ਫੜੋ ਕਿ ਮੈਂ ਟੁਰੇ ਫਿਰੇ ਨਾ ਅਸੀਂ ਜ਼ਰਾ ਹਵਾਨੇ ਦੀ ਤਸੱਲੀ ਕਰਵਾ ਲਈ ਇਹ ਜਨਾਬ ਮੈਂ ਪਹਿਲਣ ਮਾਝੇ ਅੱਲਾ ਦੇ ਫਜ਼ਲ ਨਾਲ ਥੱਬਿਆਂ ਦੇ ਹਵਾਨੇ ਔਰ ਜਨਾਬ ਰੁਕ ਰੁਕ ਦਾ ਸੋਹਣਾ ਥਣ ਖਾਸ ਨੀਲੀ ਦੀ ਮਰਲਿਆਂ ਦੀਆਂ ਵੰਡਾਂ ਨੇ ਇਹ ਜਨਾਬ ਇੰਚੀ ਟੇਪ ਨਾਲ ਤਸੱਲੀ ਕਰਨੀ ਹੈ ਬਾਕੀ ਕੋਸ਼ਿਸ਼ਾਂ ਕਾਵਿਸ਼ਾਂ ਅਤੇ ਮਿਹਨਤਾਂ ਪੂਰੀਆਂ ਨੇ ਸਾਰ ਚੱਕੀ ਫਿਰਦੀ ਹੈ ਇਹ ਪਹਿਲਣੇ ਜਾਂ ਇਹ ਦੂਜਣੇ ਇਹ ਮਾਲਕ ਤਸੱਲੀ ਦੇਣੀ ਹੈ ਆਪਾਂ ਸਿਰਫ ਔਰ ਸਿਰਫ ਕੰਮ ਕਰਕੇ ਵਿਖਾਉਣਾ ਹੈ ਔਰ ਦੋਸਤਾਂ ਨੂੰ ਪੂਰੀ ਤਸੱਲੀ ਦੇਣੀ ਹੈ ਮੈਂ ਇਹ ਇੱਕ ਨੰਬਰ 'ਤੇ ਆ ਰਹੀ ਹੈ ਜੀ ਮੈਂ ਨੰਬਰ 2 'ਤੇ ਜਾਵਾਂਗੇ ਉਹਦੀ ਵੀ ਤਸੱਲੀ ਕਰਾਵਾਂਗੇ ਥੋੜ੍ਹਾ ਜਿਹਾ ਗੱਟ ਤੋਂ ਫੜ ਕੇ ਤਾਂ ਪੈੜਾ ਕੱਢ ਕੇ ਟੋਰੋ ਨਾ ਪਤਾ ਲੱਗੇ ਕਿ ਪੈਰ 'ਚ ਕੋਈ ਵਾਧਾ ਘਾਟਾ ਤਾਂ ਨਹੀਂ ਟੋਰ ਟਾਰ ਮੈਂ ਜੀ ਠੀਕ ਹੈ ਨਸਲੋ ਜ਼ਾਤੋਂ ਕਿਵੇਂ ਹੈ ਦੁਨੀ ਕੋਲੀ ਦਾ ਬਿਲਕੁਲ ਕੋਈ ਨਿਸ਼ਾਨ ਨਹੀਂ ਇਹ ਜਨਾਬ ਪਹਿਲਣੇ ਜਾਂ ਦੂਜਣੇ ਨਾਲੇ ਇਹਦੇ ਬੱਚੇ ਦਾ ਪਤਾ ਲੱਗ ਜਾਏਗਾ ਇਹਦਾ ਬੱਚਾ ਕਿਹੜਾ ਹੈ ਔਰ ਉਹ ਵੀ ਨਾਲ ਨਾਲ ਵੀਡੀਓ ਦੇ ਵਿੱਚ ਆਪਾਂ ਪੂਰੀ ਤਸੱਲੀ ਦੇ ਨਾਲ ਦਿਖਾਵਾਂਗੇ ਇਹ ਜਨਾਬ ਫੁੱਲੀ ਹੈ ਮੱਥੇ ਉੱਤੇ ਪਿਛਲੇ ਪੈਰਾਂ 'ਤੇ ਜਨਾਬ ਮਹਿੰਦੀ ਲੱਗੀ ਹੈ ਇਹ ਜਨਾਬ ਕੱਟੀ ਹੈ ਜਾਂ ਕੱਟਾ ਹੈ ਇਹ ਆਪਾਂ ਤਸੱਲੀ ਕਿਹੜਾ ਬੱਚਾ ਜੀ ਇਹਦਾ ਕੱਟੀ ਹੈ ਇਹ ਕੱਟੀ ਹੈ ਜੀ ਪਿੱਛੇ ਇਸ ਮੈਂ ਦੇ ਮਗਰ ਕੱਟੀ 'ਚ ਦੇ ਮਹਿੰਦੀ ਲੱਗੀ ਹੋਈ ਹੈ ਬਾਕੀ ਲੈਣੇ ਦੇਣੇ ਮੁਕੱਦਰ ਕਤਰੀ ਕਤਰੀ ਸਿਰ ਔਰ ਜਨਾਬ ਫਿੱਟ ਫਿੱਟ ਜਨਾਬ ਇਹਦੇ ਮੱਥੇ 'ਤੇ ਪਸ਼ਮ ਮੈਂ ਪੂਰੀ ਦਰਿਆ ਦੀ ਖਾਸ ਨੀਲੀ ਬਾਰ ਦੀ ਅੱਲਾ ਦੇ ਫਜ਼ਲ ਨਾਲ ਅੱਖਾਂ ਨਾਲ ਵੇਖ ਲੈਣਗੇ ਮੈਨੂੰ ਕੋਈ ਦੱਸਣ ਦੀ ਜ਼ਿਆਦਾ ਲੋੜ ਨਹੀਂ ਇਹਨੂੰ ਪੈੜਾ ਪਾਓ ਜੀ ਮੈਂ ਨੰਬਰ 2 ਤੇ ਜਾਂਦੇ ਹਾਂ ਉਸ ਤੋਂ ਬਾਅਦ ਫਿਰ ਮੈਂ ਨੰਬਰ 3 ਉਸ ਤੋਂ ਬਾਅਦ ਫਿਰ ਮਾਲਕ ਨਾਲ ਲਾਸਟ ਤੇ ਗੱਲਾਂ ਸਾਰੀਆਂ ਸਾਂਝੀਆਂ ਆਪਾਂ ਕਰਨੀਆਂ ਨੇ ਕਿ ਇਹਨਾਂ ਦੀ ਗੱਲਾਂ ਬਾਤਾਂ ਕੀ ਨੇ ਇਹ ਟਿਸ਼ੂ ਪੇਪਰ ਵਰਗੀਆਂ ਨੀਲੀ ਦੀਆਂ ਮਈ ਸਿਰਫ ਔਰ ਸਿਰਫ ਆਪਣਾ ਦੇਸ਼ ਪੰਜਾਬ ਟੀਵੀ ਨੇ ਹਮੇਸ਼ਾ ਅਵਲੀਨ ਤਰਜੀਹ ਜਨਾਬ ਇਹਦੀ ਕੀਤੀ ਹੈ ਔਰ ਅਸੀਂ ਪੂਰੀ ਮਿਹਨਤ ਨਾਲ ਇਹ ਜਨਾਬ ਜਾਨਵਰ ਤੁਹਾਨੂੰ ਦਿਖਾ ਰਹੇ ਹਾਂ ਪਹਿਲੇ ਨੰਬਰ 'ਤੇ ਜਨਾਬ ਇਹ ਜੋਟੀ ਪਹਿਲਣੇ ਜਾਂ ਦੂਜਣੇ ਤਸੱਲੀਆਂ ਤੁਹਾਡੀਆਂ ਕੰਮ ਸਾਡਾ ਕੈਮਰਾਮੈਨ ਦੀ ਪੂਰੀ ਪੂਰੀ ਮਿਹਨਤ ਔਰ ਅਸੀਂ ਅਵਲੀਨ ਤਰਜੀਹ ਨਾਲ ਇਨਸ਼ਾਅੱਲਾ ਨੀਲੀ ਬਾਰ ਦੇ ਬ੍ਰਾਂਡ ਦਿਖਾਉਣੇ ਹੈ ਬਾਕੀ ਮੁਕੱਦਰਾਂ ਦੀ ਗੱਲ ਹੈ ਹਰ ਉਹ ਚੀਜ਼ ਮੈਂ ਨੰਬਰ 2 'ਤੇ ਜਾ ਰਿਹਾ ਜੀ ਤੁਸੀਂ ਜਨਾਬ ਵਿਹਲਣਾ ਖਲੋ ਤਾਂ ਮੈਂ ਨੂੰ ਬੰਨੋ ਸਾਡੇ ਮਗਰ ਨਾ ਰਹੋ ਮੈਂ ਨੰਬਰ 2 ਬਿੱਲੀ ਅੱਖ ਮੈਨੂੰ ਗਿੱਟ ਗਿੱਟ ਇਹਦੇ ਵੀ ਪਸ਼ਮ ਜ਼ਾਤਾਂ ਨਸਲਾਂ ਮੈਂ ਦੀਆਂ ਹਜ਼ਾਰਾਂ ਮਹੀਂ 'ਚੋਂ ਕਿਸੇ ਮੈਂ ਨੂੰ ਇਹ ਜੇ ਲੱਗਦੀਆਂ ਨੇ ਮੱਥੇ 'ਤੇ ਜਨਾਬ ਮਹਿੰਦੀ ਲੱਗੀ ਹੈ ਛੱਤੇ ਰੱਖੀ ਫਿਰਦੀ ਹੈ ਮੈਂ ਦੀ ਬੁੱਥੀ ਤੁਸੀਂ ਚੈੱਕ ਕਰਨੀ ਹੈ ਮੈਂ ਦੀ ਕੰਨੀ ਚੈੱਕ ਕਰਨੀ ਹੈ ਤੁੰਨੀ ਕੋਲੇ ਦਾ ਨਿਸ਼ਾਨ ਕੋੜੀ ਮੈਂ ਨੂੰ ਮੈਂ ਜਨਾਬ ਪਿੱਛੋਂ ਮੱਝੇ ਅੱਗੋਂ ਕੱਟੀਏ ਅੱਲਾ ਦੇ ਫਜ਼ਲ ਨਾਲ ਮੈਂ ਨੂੰ ਹੱਡੀਆਂ ਡਾਕਾਂ ਖੁੱਡੇ ਪੁੱਠੇ ਬਰੀਕੀਆਂ ਟਿਸ਼ੂ ਪੇਪਰ ਵਰਗਾ ਜਨਾਬ ਇਹ ਡੰਗਰ ਹੈ ਅੱਲਾ ਦੇ ਫਜ਼ਲ ਨਾਲ ਇਹ ਮੱਝ ਬੜੀ ਹੀ ਆਊਟ ਕਲਾਸ ਹੈ ਔਰ ਇੰਚੀ ਟੇਪ ਨਾਲ ਗੱਲਾਂ ਨੇ ਇਹ ਜਨਾਬ ਇੰਚੀ ਟੇਪ ਨਾਲ ਫਿੱਟ ਫਿੱਟ ਬਾਹਰ ਕਢਾਉਣੀਆਂ ਨੇ ਗੱਲਾਂ ਨਾਲ ਨਹੀਂ ਕੰਮ ਕਰਨੇ ਮਿਹਨਤ ਕਰਨੀ ਹੈ ਨੀਲੀ 'ਤੇ ਜਨਾਬ ਸਿਰਫ ਔਰ ਸਿਰਫ ਕੰਮ ਕਰਕੇ ਲੰਮੇ ਚੌੜੇ ਹਿਸਾਬ ਨਹੀਂ ਦੱਸਣੇ ਮਹੀਨੇ ਨਸਲਾਂ ਵਾਲੀਆਂ ਜ਼ਾਤਾਂ ਵਾਲੀਆਂ
नीली दियां खास कोई दो राय नहीं, इंशाल्लाह आनी भी नहीं, क्योंकि असी सिर्फ और सिर्फ नीली विखाने हैं। नीली तो हट के कुछ नहीं विखाते। मैं जेडी बरीक है, मैं दिजात नसल जनाब तुहाडे सामने अल्लाह दे फजलो करम दे नाल मैं दा खुड्डा हड्डियां टाका और जनाब पूरियां ए कुआड़े वर्गी दरम्यान वाली हड्डी मैं रुक रुक दा सोना थन और थब्बियां दे हवाने इस मैं दी खूबसूरती और नसल नू इंशाल्लाह आया कर दी है कि मैं नीली तो हाँ, नीली तो बाहर नहीं हाँ। तो तुसी पैरे भाई थोड़े मैं फड़ो कि आप आर्डर दी तसल्ली करवा ली, हवाना जिन्हों आप ने चड्डा जिन्हों आने यदि तसली करा लो, तुम मैं सिर फड़ के खिलोवो और बाकी जनाब असी इन जनाब कैमरामैन साहब अगर तसली करवा सकते हैं थोड़ी जी मैं तसली करवा लैन अल्लाह के फजल नाल। बाकी मैं दी जात पहले चेक करनी है, बाद विच गल्लां करनियां ने। दुद्ध भावें जिहड़ी गल करांगे चार टाइम चोवो तीन टाइम चोवो तसली करो उस बाद रवो बवो खाओ पियो और जनाब सारे मामलात करो अल्लाह के फजल नाल। पता लग गया कि पैर पूर कोई वादा घाटा नहीं, मैं जातू तौर पर और जनाब नस्लों तौर पर बड़ी पूरी है, पिछू त्राए फुट चौड़ी और मैं अगो कट्टी के पिछू माझे, ये जनाब सुबह तीसरा है, दूजा है, पहला है, ये भी मालक की तसली है। मेरा काम है सिर्फ डंगर वखाना, तसली करना तुहाडा काम है और आके चोना पीना सारियाँ सारिया क्वालिटियाँ तुसी दसनिया ने। मई जातां वालियाँ नस्लों वालियाँ और अल्लाह के फजल नाल एक तो एक वध विखास है, इन बच्चे तो जान दिओ जी तसली हो जाएगी और इंशाल्लाह बाकी सारे मामला जोड़े ने अपना देश पंजाब टीवी इंशाल्लाह पूरे पूरे है। कट्टी जी कट्टा जी कट्टा ये बुरा कट्टा है जी बुरा कट्टा है। ये सारिया सजरिया सूईया ने, कोई दो दया कोई चार दया कोई पंजा दया कोई बिल्लियां सिंगा उंगल मार लिया कर वाल वड्डे होंगे सिंह नजर नहीं आते कोई सिंह नहीं कड्डे। मैं अल्लाह के खास फजल नाल ये गल्लां नहीं ने ये काम ने और इंशाल्लाह असीं काम करने हैं। सारा जग जानता है कि नीली किन्ने प्रमोट की है और नीली से काम कौन करता है। बाकी हर गल मुकदरां दी थब्बियां दे वाने और डेढ़ डेढ़ फिट माशाल्लाह मई बाहर कढ़ी फिरदियां ने। अपना देश पंजाब टीवी की पूरी कोशिश है और पूरी कावश है कि तुहाडे वास्ते इंशाल्लाह नीली बस नीली और इस तो हट के कोई दो राय नहीं, कोई दो राय नहीं। अल्लाह दे फजल नाल कोशिशां ते कावशां ते मेहनतां अलहमदुलिल्लाह पूरियां ने नीली बार दियां। मैं नंबर दो दी तसली, मैं नंबर तीन कित्थे गई बन्नी किसे नहीं, मैं नंबर तीन है जी, मैं नंबर तीन है। मैं जी जात नसल मैं रिक्वेस्ट भी की है भरा को साढ़े मगर ना रहो मैं उन्होंने बन, लेकिन भरा जड़े ने ना वो मामलात जड़े ने थोड़ा जे डिस्टर्ब करी खड़े ने ते मैं थोड़ी डरती पई है वो कैमरे की वजह तो और सारे मामलात की वजह तो इन जरा मोहरी पानी या पैड़ा पाना है पाओ। ये मैं नंबर तीन है जी, कैमरे की निगाह के मैं नंबर तीन है। तसली आप जी करवाने मैं जी जात नसल मैं सूआ तीसरा है, दूजा है, पहला है, ये भी आप जनाब मालक नू कंफर्म करना है। मैं सारिया को आर्डर बड़े आला ने कतरी कतरी सोना सिर मैं अखा दोवें सामे जवाब ने हल्की जी मैं फुली है मत्थे च मैं बरीकियां पूरी ने मैं जातं पूरी ने मैं हड्डी नसल और हर चीज़ आया है कैमरे तो और असी पूरी मेहनत नाल ये अपना देश पंजाब टीवी ने तुहानू डंगर शौक नाल दिखाने ने और शौक के डंगर जड़े ने हमेशा अपना देश पंजाब टीवी ते और नीली बार दे खास तौर सतलुज बार दे नीली बार दे जड़े डंगर ने वो अपना देश पंजाब टीवी ने हमेशा वखाने कुछ तसली हो जाए मुँह तो फड़ लो इन्नी गल अं काम कर कि आप तसली हो जाए हवाने की भी वंडा की भी थणा की भी वाधा घाटा हर शहर की गरंटी अल्लाह के फजल नाल। ये नहीं होना कि जनाब ए आकड़ियां फिर दिया होन ते बंदे आखन यार ते सारियां नू टाइम लगे ते ऐ ना ऐ बिल्कुल लाटो रंगे सोने थन और सारे नुकरां पूरियां चारों नुकरां पूरियां। ये जी मैं नंबर तीन ने कैमरे की निगाह च बाकी मुकद्दर या नसीब हर चीज़ दे और जनाब इंशाल्लाह विखाओ जी कट्टी कट्टी विखाओ उस बाद भाई नाल करने गल्लां सारियां ऐ कट्टी जी ए कट्टी है जी ते बिल्कुल मेरा ख्याल है कि ये भी कच्ची सुई हुई मैं शक्लो सूरत तो एवें लग रहा। चलो जी ए कट्टी है जी मैं नंबर तीन दी भाई जान आओ जरा इतने छड़ दो मैं चुप कर पुत्र कोई गल नहीं कुछ भी नहीं होता आओ जी तुसी आना। अस्सलाम वालेकुम सर। वालेकुम अस्सलाम। प्यारे भाई का की नाम है? मदद अली। मदद अली प्यारे भाई ये दसो कि मई बखाइया ने आप तीन मई का काम कर दियो मई दसदिया ने सारा साबका मई चंगी संभाली हुई सुथरिया ने यह दसना है मदद अली भाई कि जी मैं नंबर एक बखाई जी है जी बोली जाती अज के उ कैमरा मैन कैमरा लाई खड़ा है ये मैं जन किन्ने सोए ये जी पहलने ये किन्ने दिन
ਨਚੋੜ ਦੁੱਧ ਸਾਰਾ ਕਿੰਨਾ ਜਿਹੜਾ ਆਪਾਂ ਚਾਰ ਟਾਈਮ ਚਵਾ ਦਈਏ, ਪੰਜ ਟਾਈਮ ਚਵਾ ਦਈਏ, ਇਤਰਾਜ਼ ਨਾ ਹੋਵੇ, ਭਾਵੇਂ ਬੰਦਾ ਇੱਥੇ ਹਫਤਾ ਬੈਠਾ ਰਹੇ, ਪ੍ਰਵਾਹ ਨਾ ਹੋਵੇ ਕਿ ਆਪਾਂ ਜਨਾਬ ਆਪਦੀ ਗੱਲ ਤੇ ਪੂਰੇ ਉਤਰੀਏ। ਇਹ ਪਹਿਲਣ ਮੈਂ ਤੁਹਾਡੇ ਬਕੌਲ ਮਗਰ ਕੱਟੀ 8 ਦਿਨਾਂ ਦੀ ਸੂਈ ਏ, ਔਰ ਇਹਦੇ ਕੋਲ ਇਸ ਟਾਈਮ ਨਚੋੜ ਦੁੱਧ ਕਿੰਨਾ ਹੈ ਜਿਹੜਾ ਜਨਮ ਪੱਕਾ ਦੇ ਕੋਲੋਂ ਵੈਸੇ ਤਾਂ 15 ਦਾ ਪੂਰਾ ਗ੍ਰੈਸਾ 14 ਪੂਰਾ ਨਚੋੜ ਦੁੱਧ 14 ਕਿਲੋ ਸਾਰੀ ਮੈਂ ਕੋਲ ਛੱਟਾ ਫੁਆਰਾ ਵਾਧਾ ਘਾਟਾ ਕੋਈ ਮਸਲਾ ਨਹੀਂ, ਕੋਈ ਗਰੰਟੀਆਂ ਸਾਰੀਆਂ ਤੇਰੀ ਗਰੰਟੀ ਸਾਰੀ ਗਰੰਟੀ 14 ਕਿਲੋ ਪਹਿਲਣ ਕੋਲੋਂ ਤੁਸੀਂ ਚਵਾ ਕੇ ਦੇਸੋ, ਗੱਡੀਆਂ ਮਾਰ ਕੇ ਲੀਟਰ ਮਾਰ 14 ਤੋਂ 15 ਉਸੇ ਇਨਸ਼ਾਅੱਲਾ ਨਚੋੜ ਦੁੱਧ ਇਨਸ਼ਾਅੱਲਾ। ਮੁਹੱਬਤ ਪਿਆਰ ਵਾਲੇ ਇਸ ਪਹਿਲਣ ਦਾ ਮੁੱਲ ਕਰੋ, ਜਿੰਦੇ 'ਚ ਆਪਾਂ ਨੂੰ ਕੋਈ ਬੰਦਾ ਮੰਗ ਲਵੇ ਉਹ ਮੁੱਲ ਕਰਿਆ, ਜੇ ਪਹਿਲੀ ਪਹਿਲੀ ਵਾਰ ਆਏ ਹੈ ਇਹ ਨਾ ਹੋਵੇ ਕਿ ਜਨਾਬ ਤੁਸੀਂ ਟਾਵਰ ਵੀ ਨਾਲ ਬੰਨ ਦਿਓ ਮੇਰੀ ਕੰਨ ਤੇ, ਮੇਰੇ ਕੋਲ ਟੋਰਿਆ ਵੀ ਨਾ ਜਾਵੇ। ਨਹੀਂ ਅੰਦਰ ਬਿਲਕੁਲ ਜਾਇਜ਼ ਰੇਟ ਕਰਸਾਂ ਜੀ 5.5 ਲੱਖ 5.5 ਲੱਖ ਰੁਪਈਆ ਇਸ ਪਹਿਲਣ ਦਾ। ਇਹਦੇ ਕੋਲ ਮੂੰਹ ਦਾ ਅੰਦਾਜ਼ਾ ਹੈ ਕਿ ਮੂੰਹ ਕਿਵੇਂ ਚੌਗੀ ਛਿੱਗੀ ਹੈ, ਮਤਲਬ ਆਪਣੀ ਮੇਰੀ ਮੂੰਹ ਦੀ ਕੋਈ ਗੱਲ ਨੀ, ਉਹ ਨਾ ਵੇਖੋ ਤੇ ਮੈਂ ਆਪਣੇ ਚੱਕ ਮੂੰਹ ਫੜੋ ਤੇ ਨਦੀਮ ਨੇ ਆਖਿਆ ਸੀ ਚੌਗੀ ਤੇ ਛਿੱਗੀ ਬਣੀ ਖੜੀਏ ਤੇ ਯਾਬੇ ਇਹ ਮੈਂ ਪਹਿਲਣੇ, ਇਹ ਬਾਈ ਦੀ ਗਰੰਟੀ ਹੈ ਮਦਦ ਲਈ ਦੀ। ਆਪਾਂ ਕੰਮ ਕਰਨੇ ਨੇ ਡੰਕੇ ਦੀ ਛੋੜ ਦੇ ਸਿੱਧੇ ਸਿੱਧੇ 5.5 ਲੱਖਾਂ ਦੇ ਪੈ 5.5 ਲੱਖ ਇਹਦੇ ਵਿੱਚੋਂ ਕੋਈ ਲਾਡ ਪਿਆਰ ਵੀ ਹੋਣਾ, ਕੋਈ ਥੋੜਾ ਬਹੁਤ ਕਰ ਲੈ 19 ਕੀ ਕਰ ਲੈ ਚਾਹਤ ਹੋਵੇਗੀ ਹਾਂਜੀ ਪਿਆਰ ਕਰਸੋ ਬਿਲਕੁਲ ਜ਼ਰੂਰ ਬਾਈ। ਮਦਦ ਲਈ ਮੈਂ ਨੰਬਰ 2 ਵਿਖਾਈਏ ਵੱਡੇ ਛੱਡੇ ਵਾਲੇ ਜਿਹਦੇ 76 ਰੱਖੇ ਹੋਏ ਨੇ, ਮੈਂ ਇਹਨੂੰ ਕਿੰਨਵਾ ਸੂਆ ਮੈਂ ਦੂਜਣ ਉਹ ਮੈਂ ਦੂਜਣ ਜੈਨੂਨ ਦੂਜਣ ਵੇਖੀ ਕਿਤੇ ਮਰਵਾ ਨਾ ਦੇ ਬੰਦੇ ਅਗਰ ਮੈਂ ਤੀਸਰਾ ਸੂਆ ਗੰਦਿਆ ਨਾ ਕਰ ਚੈੱਕ ਕਰ ਲਵਾਂ ਇਹ ਤੇਰੀਆਂ ਗਰੰਟੀਆਂ ਬਿਲਕੁਲ ਮੇਰੇ, ਮੈਂ ਤੀਸਰੇ ਵੀ ਹੋਵੇ ਤੇ ਤਰਾਜ਼ ਕੋਈ ਨਹੀਂ ਘਰ ਦੇ ਮੈਂ ਕੋਈ ਮਸਲਾ ਨਹੀਂ ਦੂਜਣ ਮੈਂ ਹੈ ਦੂਜਣ ਚੈੱਕ ਕਰ ਲਵਾਂ ਨਾ ਤਸੱਲੀ ਕਰ ਲਵਾਂ ਦੂਜਣ ਤੁਹਾਡੇ ਬਕੌਲ, ਮੈਂ ਤੀਜਣ ਵੀ ਹੋਵੇ ਤੇ ਤਰਾਜ਼ ਨਹੀਂ ਬਣਦਾ ਨਹੀਂ ਬਣਦਾ ਕਿਉਂਕਿ ਮੈਂ ਤਾਂ ਆਪਾਂ ਜਿਹੜੀ ਚੀਜ਼ ਦੀ ਗਰੰਟੀ ਦੇਣੀ ਹੋਈ ਜੀ ਮੈਂ ਤੀਸਰੇ ਹੋਵੇ ਜਾਂ ਦੂਜਣ ਹੋਵੇ ਤੁਸੀਂ ਦੂਜਿਆਂ ਤੋਂ ਮਗਰ ਉਹਦੇ ਬੂਰਾ ਕੱਟਾ ਹਾਂਜੀ ਬਿਲਕੁਲ ਬੂਰਾ ਕੱਟਾ ਕਿੰਨੇ ਦਿਨਾਂ ਦੀ ਸੂਈ ਤਕਰੀਬਨ 7 ਦਿਨ ਨਚੋੜ ਚਵਾਣਾ ਇਸ ਮੈਂ ਲੀਟਰ ਮਾਲ ਬਿਲਕੁਲ ਕੋਈ ਬੰਦਾ ਕਿੰਨੇ ਟਾਈਮ ਚਵਾਈਆਂ ਕਰੇ ਸਾਰੀਆਂ ਗੱਲਾਂ ਆਉਂਦੀਆਂ ਮੇਰੀ ਰਿਕਾਰਡ ਬਿਲਕੁਲ ਇਹ ਗੱਲਾਂ ਆਉਂਦੀਆਂ ਫਿਰ ਰਿਕਾਰਡ ਮਦਦ ਲਈ ਕੱਲ ਇੱਥੇ ਹੋਵੇ ਇਤਰਾਜ਼ ਬੰਦੇ ਮੈਂ ਛੱਡ ਜਾਵਾਂ ਦੁੱਧ ਪੂਰਾ ਨਾ ਹੋਵੇ ਮੁੜ ਤੋਂ ਗੰਦਿਆਂ ਮੈਨੂੰ ਵੀ ਕਰਾਵੇ ਆ ਵੀ ਹੋਵੇ ਗੱਲਾਂ ਕਰਨੀਆਂ ਨੇ ਸਿੱਧੀਆਂ ਲਾਡ ਪਿਆਰ ਨੀ ਕਰਨਾ ਮੈਂ ਤੈਨੂੰ ਨਹੀਂ ਆਖਿਆ ਹੁਣ ਕਰਨਾ ਕਿ ਵਿੱਚੇ ਮੌਜੂਦਾ ਚਲੋ 5,20,000 ਕਰ ਸਾਈਕਲ ਫਾਈਨਲ 5,20,000 17 ਕਿਲੋ ਦੁੱਧ ਚਵਾਣਾ ਬਿਲਕੁਲ ਚਵਾ ਦੇ ਸਾਂ ਜੀ ਜਿਹੜਾ ਆਵੇ 2-3 ਟਾਈਮ ਚੋਵੇ 4 ਟਾਈਮ ਬਿਲਕੁਲ 4 2 ਦੇ ਭਾਵੇਂ 5 ਦੇ ਚੋਵੇ ਉਹਦੀ ਬਾਡੀ ਦਾ ਖਰਚਾ ਦੀ ਸਾਂ ਮੈਂ ਕੋਈ ਘਟ ਹੋਈ ਤਾਂ ਸਾਰੀਆਂ ਗੱਲਾਂ 17 ਲੀਟਰ ਦੁੱਧ ਦੀ ਗਰੰਟੀ ਹੈ ਕਿ ਅਸੀਂ ਚਵਾਣਾ ਹੈ ਭਾਵੇਂ ਕੋਈ 4 ਟਾਈਮ ਇਹ ਨਹੀਂ ਕਿ ਅਸੀਂ 11 ਵਜੇ ਚੋਏ ਦੁਪਹਿਰੇ 12 ਵਜੇ ਚੋਏ ਪਰਸੋਂ ਆ ਗਿਆ ਯਾਰ ਇਹ ਤਾਂ ਮੈਂ ਹੁਣ ਫੇਰ ਕੋਈ ਕਰਨਾ ਤੇ ਕੋਈ ਤਰਲਾ ਮਾਰਨਾ ਇੱਥੇ ਤਰਲਿਆਂ ਦਾ ਕੰਮ ਨਹੀਂ ਜਿਹੜੀ ਜਿਹੜੀ ਗੱਲ ਕੀਤੀ ਹੈ ਜਿਹੜੀ ਗੱਲ ਕਰਾਂਗੇ ਉਹ ਇਨਸ਼ਾਅੱਲਾ ਪੂਰੀ ਕਰਾਂਗੇ ਨਹੀਂ ਤੇ ਮਦਦ ਲਈ ਕਿਤੇ ਨਹੀਂ ਗਿਆ ਫਿਰ ਲੰਮਿਆਂ ਕਰਾਂਗਾ ਨਾ ਮੈਂ ਕਿ 17 ਕਿਲੋ ਆ ਕੇ ਚੁਆ ਬਈ ਕੋਈ ਮਸਲਾ ਨਹੀਂ ਜਿਹੜਾ ਬਿਰਾ ਮਰਜ਼ੀ ਆਵੇ 5,20,000 ਰੁਪਏ 5,20,000 ਇਹ ਕਨਸੈਪਟ ਚੱਲਦਾ ਪਿਆ ਕਿ ਪਹਿਲੇ ਆਖੋ ਤੇ ਫਿਰ ਆਖੋ ਜੀ 5,000 ਦੀ ਮੁਹੱਬਤ ਕਰਸਾ ਇਹ ਕੰਮ ਤੇ ਨਹੀਂ ਭਰਾ ਨੇ 20,000 ਦੀ ਮੁਹੱਬਤ ਕੀਤੀ ਹੈ ਵਿੱਚੋਂ ਫਿਰ ਵੀ ਮੌਜੂਦਾ ਮੁਹੱਬਤ ਉਸ ਥੋੜੀ ਬਹੁਤ ਕਰ ਲੈ 19 ਕੀ ਹੋ ਜਾਸੀ ਮੈਂ ਨੰਬਰ 3 ਤੇ ਆ ਜਾਂਦੇ ਆ ਜਿਹੜੀ ਮੈਂ ਰੱਸਾ ਤੋੜ ਗਈ ਸੀ ਵੱਜ ਗਈ ਸੀ ਪੈੜਾ ਤੜਾ ਕੇ ਇਸ ਮੈਂ ਨੂੰ ਸੁਆ ਕਿਨਾਂ ਇਹਦਾ ਦੂਸਰਾ ਜੀ ਇਹ ਵੀ ਦੂਜਣੇ ਕੈਮਰਾ ਮੈਨ ਉੱਤੇ ਨਗਾਹਾਂ ਲਾ ਤੇ ਖੜਾ ਹਲਕੀ ਜੀ ਫੁੱਲੀਏ ਮਗਰ ਇਹਦੇ ਕੱਟੀਏ ਇਹ ਕਿੰਨੇ ਦਿਨਾਂ ਦੀ ਸੂਈ ਹੈ ਤੇ ਕਿੰਨਾ ਇਸ ਟਾਈਮ ਦੁੱਧ ਚਵਾ ਸੀ ਇਹ 4 ਦਿਨਾਂ ਦੀ ਸੂਈ ਹੈ ਜੀ ਤੇ ਫਿਲਹਾਲ ਇਹਨੇ ਕੋਲ 14 ਕਿਲੋ ਦੁੱਧ 14 ਕਿਲੋ ਨਚੋੜ ਦੁੱਧ ਨਚੋੜ ਦੁੱਧ ਚਵਾ ਕੇ ਤਸੱਲੀਆਂ ਕਰਾ ਕੇ ਗਰੰਟੀ ਮਦਦ ਲਈ ਇਹ ਵੀ ਦੇਣੀ ਹੈ ਕਿ ਮਈਆਂ ਤੇਰੀਆਂ ਸਾਰੀਆਂ ਨੀਲੀ ਦੀਆਂ ਕਿ ਨੀਲੀ ਤੋਂ ਬਾਹਰ ਬਿਲਕੁਲ ਸਾਰੀਆਂ ਨੀਲੀ ਦੀਆਂ ਤੁਸੀਂ ਵੀ ਜਾਣਦੇ ਨੇ ਤੁਸੀਂ ਵੇਖੇ ਹੋ ਨੀਲੀ ਦੇ ਕੋਈ ਬੰਦਾ ਇਹ ਗੱਲ ਕਰ ਦਿੰਦਾ ਕਮੈਂਟ ਜੀ ਅੱਗੇ ਪਿੱਛੇ ਤੋਂ ਆਪ ਹੀ ਜਵਾਬ ਦੇਣਾ ਹੈ ਮੈਂ ਵੀ ਦੇਣਾ ਇੱਕ ਬੰਦਾ ਮਈ ਤੁਹਾਡੀਆਂ ਨੀਲੀ ਦੀਆਂ ਨਹੀਂ ਨਦੀਮ ਖਰਲ ਨੇ ਮਈ ਨੀਲੀ ਦੇ ਨਹੀਂ ਪਾਈਆਂ ਮਦਦ ਲਈ ਵੀ ਕੂੜ ਮਾਰਦਾ ਹੈ ਨਦੀਮ ਖਰਲ ਵੀ ਕੂੜ ਮਾਰਦਾ ਹੈ ਤੇ ਉਹਦਾ ਫਿਰ ਕੀ ਜਵਾਬ ਦੇਵਾਂਗਾ ਮੈਂ ਉਹਨੂੰ ਪਤਾ ਨਹੀਂ ਹੈ ਮੁੜਨਾ ਚਾਹੁੰਦਾ ਇਹ ਸਭ ਤੋਂ ਐਬਸੋਲੂਟਲੀ ਰਾਈਟ ਵਾਲੀ ਗੱਲ ਕੀਤੀ ਹੈ ਕਿ ਉਸ ਬੰਦੇ ਨੂੰ ਮਈ ਦਾ ਪਤਾ ਨਹੀਂ ਇਹ ਮੈਂ ਤਾਂ 14 ਕਿਲੋ ਦੁੱਧ ਦੇ ਔਰ ਤੁਸੀਂ ਕਹਿੰਦੇ ਹੋ ਕਿ 4 ਦਿਨਾਂ ਦੀ ਸੂਈ ਹੈ ਪਿੱਛੇ ਦੇ ਕੱਟੀਏ ਬਿਲਕੁਲ ਨਚੋੜ ਦੋ ਚਵਾ ਕੇ ਨਚੋੜ ਦੋ ਛੱਟਾ ਫੁਆਰਾ ਵਾਦਾ ਗਾਡਾ ਗੰਢ ਮੋੜੀ ਕਿਸੇ ਕਿਸਮ ਦਾ ਕੋਈ ਮਸਲਾ ਨਹੀਂ ਮਈਆਂ ਘਰੇ ਆ ਜਾਣੀਆਂ
अच्छा भाई मदद अली मोहब्बत प्यार वाला मुल्क करना जिंदे विच चाह प्यार होवे लम्मी छाल नहीं मारनी के बाद जे आपनो को फड़ी ना जावे इंदा 3,20,000 ए दूध एक्सपेक्ट करने है किन्ना कर जाएगी महले तो निकली 16,17,000 कोशिश नीली दी और नीली दे काम करके नीली दे जानवर दिखाना इंशाल्लाह जेड़ा भरा चाहे इन्हां दी दो चवाइयां चार चवाइयां पांच चवाइयां बहन बहन नूं बिस्तरा घर बार मिलेगा सुकून पै रहण जदों होवे तसल्ली शर्त के भी नाल हुंदी है कि बयाना करके आण ते अपनी तसल्ली करन जानवर अपने पाए ते पूरा ना उतरे माजरत दे नाल बयाना वापस ते इंशाल्लाह ये चाहतां ते मोहब्बतां दे रिश्ता है ये इंशाल्लाह चलदा रहेगा अपना रखिया जे बहुत सारा ख्याल मिलांगे अच्छी बेहतरीन वीडियो दे नाल पाकिस्तान जिंदाबाद पाक आर्मी हमेशा